ਚੀਨ ਦੇ ਹੁਬਈ ਸੂਬੇ ਜਿਨ ਇੰਤਿਹਾ ਹਸਪਤਾਲ ਦੇ ਸ਼ੋਧਕਾਰਾਂ ਨੇ ਇੱਕ ਨਵਾਂ ਖੁਲਾਸਾ ਕੀਤਾ ਹੈ ਕਿ ਕੋਰੋਨਾ ਵਾਇਰਸ ਕਿਸ ਬਲੱਡ ਗਰੁੱਪ ਦੇ ਇਨਸਾਨਾਂ ਨੂੰ ਜ਼ਿਆਦਾ ਪ੍ਰਭਾਵਿਤ ਕਰਦਾ ਹੈ। ਇਹ ਸ਼ੋਧ ਸਾਹਮਣੇ ਆਇਆ ਹੈ ਕਿ ਬਲੱਡ ਗਰੁੱਪ ਏ ਕੋਰੋਨਾ ਵਾਇਰਸ ਨਾਲ ਜਲਦੀ ਪ੍ਰਭਾਵਿਤ ਹੋ ਸਕਦਾ ਹੈ। ਬਲੱਡ ਗਰੁੱਪ ਓ ਹੋਣ 'ਚ ਥੋੜ੍ਹਾ ਜ਼ਿਆਦਾ ਸਮਾਂ ਲੱਗਦਾ ਹੈ। ਚੀਨੀ ਵਿਗਿਆਨੀਆਂ ਨੇ ਇਹ ਅਧਿਐਨ ਵੁਹਾਨ 'ਚ ਕੀਤਾ ਹੈ। ਵੁਹਾਨ ਚੀਨ ਦੇ ਹੁਬਈ ਸੂਬੇ ਦੀ ਰਾਜਧਾਨੀ ਹੈ। ਵੁਹਾਨ 'ਚ ਵਿਗਿਆਨੀਆਂ ਨੇ ਕੋਰੋਨਾ ਵਾਇਰਸ ਨਾਲ ਪੀੜਤ 2173 ਲੋਕਾਂ 'ਤੇ ਅਧਿਐਨ ਕੀਤਾ। ਇਹਨਾਂ 'ਚ 206 ਲੋਕਾਂ ਦੀ ਮੌਤ ਕੋਰੋਨਾ ਵਾਇਰਸ ਕਾਰਨ ਹੋਈ ਸੀ। ਇਹ ਲੋਕ ਹੁਬਈ ਸੂਬੇ ਦੇ 3 ਹਸਪਤਾਲਾਂ 'ਚ ਭਰਤੀ ਸਨ। ਕੋਰੋਨਾ ਵਾਇਰਸ ਕਾਰਨ ਮਾਰੇ ਗਏ 206 ਲੋਕਾਂ 'ਚੋਂ 85 ਲੋਕਾਂ ਦਾ ਬਲੱਡ ਗਰੁੱਪ ਏ ਸੀ, ਭਾਵ ਤਕਰੀਬਨ 41%, ਜਦਕਿ 52 ਦਾ ਬਲੱਡ ਗਰੁੱਪ ਓ ਸੀ, ਭਾਵ 25%। ਇਹ ਅਧਿਐਨ 'ਚ ਸ਼ਾਮਲ ਕੀਤੇ ਗਏ ਸਾਰੇ ਲੋਕਾਂ 'ਚ ਬਲੱਡ ਗਰੁੱਪ ਏ ਦੇ 38% ਲੋਕ ਵਾਇਰਸ ਪੀੜਤ ਹੋਏ ਸਨ, ਜਦਕਿ ਬਲੱਡ ਗਰੁੱਪ ਓ ਦੇ ਸਿਰਫ 26% ਲੋਕ ਹੀ ਇਸ ਕੋਰੋਨਾ ਨਾਲ ਪ੍ਰਭਾਵਿਤ ਸਨ। ਸ਼ੋਧਕਾਰਾਂ ਨੇ ਆਪਣੀ ਸੋਧ ਦੇ ਨਤੀਜੇ 'ਚ ਇਹ ਕੱਢਿਆ ਕਿ ਬਲੱਡ ਗਰੁੱਪ ਓ ਦੇ ਕੋਰੋਨਾ ਵਾਇਰਸ ਨਾਲ ਮਰਨ ਦਾ ਖਦਸ਼ਾ ਬਾਕੀ ਬਲੱਡ ਗਰੁੱਪਾਂ ਨਾਲੋਂ ਘੱਟ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਜਿੰਨੇ ਜ਼ਿਆਦਾ ਲੋਕਾਂ 'ਤੇ ਅਧਿਐਨ ਕੀਤਾ ਜਾਵੇਗਾ ਓਨਾ ਹੀ ਵਧੀਆ ਹੋਵੇਗਾ। ਬਿਊਰੋ ਰਿਪੋਰਟ, ਆਵਾਜ਼ ਕੌਮ ਟੀਵੀ।